केसरी विरासत में एक बार फिर तुहाडा हार्दिक स्वागत। विचार चर्चा चल रही थी ऑपरेशन ब्लू स्टार, उस तो पहलां दी की घटनावां वापरियां उहदे बारे असीं अर्जुन शर्मा जी नाल विचार चर्चा कर चुके हैं। तो अज अर्जुन जी असीं उस विषय नूं अगे लैके चलदे हां कि जदों ये ऑपरेशन हो जाता सारे जो भी वधीकियां किसे पासों वाधे घाटे गलतियां सब कुछ हो गया, हुण उस तो बाद वो जिहड़ी उहदे कारण ने उहनां दा विश्लेषण भी होना हुंदा हर चीज़ का, तो उहदे बारे जो सही असैसमेंट आ वो की है? देखो जी, ऑपरेशन ब्लू स्टार का जिहड़ा सब तो वड्डा प्रभाव होना सी जी और होया भी, वो ये कि इस घटना ने सिख मानसिकता नूं बहुत वड्डी सट मारी जी, सदमा सी। एक ऐसा दौर सी जिहदे विच एक आम सिख भी जिहड़ा सी जिहनूं पहलां वालियां घटनावां तों कोई नाल लैणा देणा नहीं सी जी, जिहड़ा गुरु घर दे विच जा के शीश झुका के उहदी डेरी ते अपना मत्था टेक के ही समझदा सी कि मैं इत्थों तक ही हाँ, वो भी एक बहुत गहरी पीड़ा बहुत वड्डा दर्द महसूस कर रहा सी और उन्हें भी शायद लग रहा है कि ये बहुत ज़्यादा अनसुखावा पर मेरे धर्म के उत्ते मेरी आस्था के उत्ते यह जिहड़ी केंद्र की सरकार है उसके वल बहुत वड्डा हमला आया, ये पीड़ा महसूस हो रही थी। तो देखो और जिहड़ी लीडरशिप सी किस रूप से पेश कर रही थी जिहड़ी संत भिंडरांवाले तो बाद जिहड़ी लीडरशिप उभरदी है वो की उभरदी है और किवें चीज़ों पेश कर रही है वो बारे थोड़ा दस्सो। उस वेले तो बाद लीडरशिप रही नहीं, बादल साहब गिरफ्तार हो गए, टौड़ा साहब गिरफ्तार हो गए, लौंगोवाल जी गिरफ्तार हो गए जी, कोई बाहर आया नहीं। अच्छा ठीक है ना, और रादर बादल साहब तो पहले ही ब्लू स्टार तो पहले ही गिरफ्तार हो गए इस दौरान। अच्छा जी, और जिहड़ी गल है कि सारा सेक जिहड़ा सीगा ना उस टाइम ते वो लै दे के हरचंद सिंह लौंगोवाल ते आ गया। अच्छा, और जो सारे गिरफ्तार हो गए सिख लीडरशिप जी वो है नहीं सी, लोग दर्द और दुख नाल पीड़ा नाल संताप नाल अपने आप को उजड़ा है महसूस करते। उस तो बाद अक्तूबर दे विच दिल्ली दे विच श्रीमती इंदिरा गांधी की हत्या हुई उन्होंने निवास स्थान पर जी, उन्होंने दो सिख गनमैन जो सी बेअंत सिंह और सतवंत सिंह जी उन्होंने गोली मार दी। उस तो बाद सिख विरोधी दंगे भड़के देश बहुत ज़्यादा, जिहड़ी 84 की पीड़ा सी जी वो दो बारी आई है। एक 84 की पीड़ा जून च आई जिन्हें दरबार साहब से अटैक करता जी, उहदे नाल मानसिक तौर पर आहत सिख जिहड़ी कलर्जी सी वो हले पूरी तरह उभरी भी नहीं सी कि इंदिरा गांधी के मर्डर तो बाद सिख विरोधी दंगे जो सी उन्होंने बहुत वड्डा कलंक सीधा देश वास्ते घटना से। और उस घटना से अनफॉर्चुनेटली राजीव गांधी जो देश के प्रधानमंत्री बने से इंदिरा गांधी तो बाद उन्होंने बेटे होने के नाते उन्होंने मूहों कोई ऐसे शब्द निकले जेडे कि अज तक वो परिवार जो उन्होंने शब्दों को मिटा नहीं पाया और कांग्रेस पार्टी भी उन्होंने शब्दों की शव यात्रा ढोने लिए मजबूर है। वो शब्द से कि जो वड्डा दरख्त गिरदा जी तो धरती कंबदी है, ये देश के प्रधानमंत्री के मूँह उस टाइम तक गल नहीं जचती जो दिल्ली के कानपुर के पूरे देश के कई शहर गले टायर पा के सिखा चलाया जा रहा है। मतलब तुहाडा कहना है कि ये जिहड़ी जिहड़ा बयान है ये एक जिम्मेवार प्रधानमंत्री का बयान जिहड़ा वो नहीं सी हो सकता और क्योंकि वो वास्ते सारे सांझे होने चाहिए। और उस तो बाद भी एक ऐसा जिहड़ा माहौल चलिया जिहदे विच उस दंगे लई जिहड़े जिम्मेवार एच के एल भगत ठीक है जी, फिर सज्जन जगदीश टाइटलर सज्जन कुमार इहो जिहे जिहड़े लोग सी जिहड़े हुण मध्य प्रदेश के चीफ मिनिस्टर भी रहे ने कमलनाथ ये सारे उस जुलरी के लोग सके जिहड़े जिन्हां दे इल्ज़ाम लगे कि ये दंगे भड़काने लई इन्होंने काम किया, उन्होंने अहुदे दिते गए, उन्होंने वड्डियां मिनिस्ट्रीज मिली और इंदिरा गांधी की मौत नूं और
ਪੰਜਾਬ ਦੇ ਹਾਲਾਤ ਨੂੰ ਭੁਨਾ ਕੇ ਪੂਰੇ ਦੇਸ਼ ਵਿੱਚ ਇਲੈਕਸ਼ਨ ਜਿਹੜੀ ਹੋਈ ਉਹ 'ਚ ਰਾਜੀਵ ਗਾਂਧੀ ਨੂੰ ਨਹਿਰੂ ਸਾਹਿਬ ਤੋਂ ਵੀ ਜ਼ਿਆਦਾ ਸੀਟਾਂ ਨਾਲ ਜਿੱਤ ਮਿਲੀ, ਕਲੀਨ ਸਵੀਪ ਜਿੱਤ ਸੀ। ਔਰ ਉਹ ਐਸਾ ਟਾਈਮ ਸੀ ਜਦੋਂ ਅੱਜ ਦੀ ਜਿਹੜੀ ਬੀਜੇਪੀ ਸਰਕਾਰ 'ਚ ਹੈ ਉਸ ਵੇਲੇ ਉਸ ਬੀਜੇਪੀ ਦੇ ਦੋ ਮੈਂਬਰ ਸੀ ਪਾਰਲੀਮੈਂਟ 'ਚ। ਅੱਛਾ, ਤੁਹਾਡੀ ਗੱਲ ਤੋਂ ਇਹ ਲੱਗਦਾ ਕਿ ਜਿਵੇਂ ਕਿ ਸਾਡੇ ਪੰਥ ਵਿੱਚ ਆਮ ਤੌਰ 'ਤੇ ਚਰਚਾ ਰਹਿੰਦੀ ਹੈ ਕਿ ਜਿਹੜੇ 84 ਦੇ ਆਪਾਂ ਦੰਗੇ ਸ਼ਬਦ ਤੁਸੀਂ ਵਰਤਿਆ, ਆਮ ਤੌਰ 'ਤੇ ਕਿਹਾ ਜਾਂਦਾ ਨਹੀਂ ਉਹ ਸਿੱਖਾਂ ਦੀ ਨਸਲਕੁਸ਼ੀ ਸੀ। ਜੇ ਆਪਾਂ ਉਹਨੂੰ ਨਸਲਕੁਸ਼ੀ ਸੀ ਜਾਂ ਉਹ ਦੰਗੇ ਸੀ ਜਾਂ ਜੋ ਵੀ ਉਹ ਘਟਨਾ ਚੱਕਰ ਜਿਹੜਾ ਬੇਹੱਦ ਦੁਖਦਾਈ ਜਿਹੜਾ ਹੋਇਆ, ਅਗਰ ਤਕਨੀਕੀ ਤੌਰ 'ਤੇ ਦੇਖਿਆ ਜਾਵੇ, ਤੁਸੀਂ ਠੀਕ ਕਹਿ ਰਹੇ ਹੋ, ਹਾਂ ਤਕਨੀਕੀ ਤੌਰ 'ਤੇ ਦੰਗਾ ਉਹ ਹੁੰਦਾ ਹੈ ਜਿਹੜਾ ਦੋ ਪਕਸ਼ ਕਰਦੇ ਆ ਜੀ, ਜਿਹਦਾ ਇੱਕ ਪਕਸ਼ ਦੂਜੇ ਪਕਸ਼ ਨੂੰ ਮਾਰਦਾ ਜੀ, ਉਹਨੂੰ ਨਰਸੰਹਾਰ ਹੀ ਕਰਨਗੇ ਜੀ, ਉਹ ਨਰਸੰਹਾਰ ਸੀ ਜੀ। ਸੋ ਜਿਹੜੀ ਇਹ ਸਿੱਖ ਨਸਲਕੁਸ਼ੀ ਆਪਾਂ ਸ਼ਬਦ ਵਰਤਦੇ ਹਾਂ ਕਿ ਜਿਹੜੀ ਨਸਲਕੁਸ਼ੀ ਕੀਤੀ ਗਈ ਹੈ, ਇਹ ਸਰਕਾਰੀ ਸਰਪ੍ਰਸਤ ਜਾਂ ਸੱਤਾਧਾਰੀ ਜਿਹੜੀ ਧਿਰ ਸੀ ਉਹਦੀ ਉਹਦੇ 'ਚ ਕੀਤੀ ਗਈ। ਔਰ ਕਿਤੇ ਨਾ ਕਿਤੇ ਲੱਗਦਾ ਕਿ ਜੇ ਰਾਜੀਵ ਗਾਂਧੀ ਹੁਣ ਇਹਦੇ ਬਿਆਨ ਦਿੰਦੇ, ਜੋ ਉਹਨਾਂ ਦੇ ਬਿਆਨ ਤੋਂ ਜ਼ਾਹਰ ਹੈ ਕਿ ਉਹ ਕਿਤੇ ਕਿਤੇ ਆਪਣੇ ਆਪ ਨੂੰ ਸਿਰਫ ਆਪਣੀ ਮਾਂ ਨਾਲ ਜੋੜ ਕੇ ਦੇਖ ਰਹੇ ਸੀਗੇ, ਉਹ ਸਿਰਫ ਉਹਨਾਂ ਦੇ ਕਤਲ ਨੂੰ ਇੱਕ ਪੂਰੀ ਪੰਥ ਲਈ ਪੰਥ ਨੂੰ ਜ਼ਿੰਮੇਵਾਰ ਠਹਿਰਾ ਰਹੇ ਸੀਗੇ, ਔਰ ਇਸ ਕਰਕੇ ਉਹਨਾਂ ਨੇ ਇਹੋ ਜਿਹੇ ਬਿਆਨ ਦਿੱਤੇ ਅਤੇ ਉਹਨਾਂ ਨੇ ਕਾਰਵਾਈ ਵੀ ਸ਼ਾਇਦ ਇਸ ਕਰਕੇ ਨਹੀਂ ਕੀਤੀ। ਔਰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਸੀ ਨਾ ਜੀ, ਕਾਂਗਰਸ ਦਾ ਉਹ ਪੁਰਾਣਾ ਅਹੰਕਾਰ ਜਿਹੜਾ ਸੀ ਜਿਹੜਾ ਸਿਰਫ 3 ਸਾਲ ਵਾਸਤੇ ਟੁੱਟਿਆ ਸੀ 77 ਤੋਂ 80 ਤੱਕ ਜੀ, ਉਸ ਤੋਂ ਬਾਅਦ ਫਿਰ ਸਰਕਾਰ ਆ ਗਈ, ਦੈਨ ਅਗੇਨ ਫਿਰ ਸਰਕਾਰ ਬਣ ਗਈ। ਅਤੇ ਉਹ ਅਹੰਕਾਰ ਜਿਹੜਾ ਸੀ ਜਿਹੜਾ ਹਰ ਵਿਵਸਥਾ 'ਚ ਉਂਗਲ ਦੇ ਕੇ ਰੱਖਣ ਵਾਲਾ ਜਾਂ ਹਰ ਸਿਸਟਮ ਨੂੰ ਡਿਸਟਰਬ ਕਰਕੇ ਆਪਣੀ ਮਨੌਤ ਨੂੰ ਮਨਵਾਉਣ ਵਾਲਾ ਸੀ ਜੀ, ਉਹ ਅਹੰਕਾਰ ਵੀ ਤਾਂ ਬਰਕਰਾਰ ਸੀ ਨਾ। ਜੇ ਉਹ ਅਹੰਕਾਰ ਬਰਕਰਾਰ ਨਾ ਹੁੰਦਾ ਤਾਂ ਕੀ ਕਾਰਨ ਸੀਗਾ ਕਿ SKL ਭਗਤ ਨੂੰ ਮਿਨਿਸਟਰ ਬਣਾਇਆ ਜਾਂਦਾ, ਕੀ ਕਾਰਨ ਸੀ ਸੱਜਣ ਕੁਮਾਰ ਨੂੰ ਮੰਤਰਾਲੇ ਦਿੱਤੇ ਜਾਂਦੇ, ਕੀ ਕਾਰਨ ਸੀ ਕਿ ਜਗਦੀਸ਼ ਟਾਈਟਲ ਨੂੰ ਮੰਤਰੀ ਬਣਾਇਆ ਜਾਂਦਾ, ਕੋਈ ਕਾਰਨ ਨਹੀਂ ਸੀ। ਇਹਨਾਂ 'ਤੇ ਪਰਚੀ ਹੋਣੇ ਚਾਹੀਦੇ ਸੀ, ਇਹਨਾਂ 'ਤੇ ਸਜ਼ਾ ਮਿਲਣੀ ਚਾਹੀਦੀ ਸੀ। ਪਰਚਾ ਤਾਂ ਜਿੰਨੀਆਂ ਵੀ ਘਟਨਾ ਉੱਥੇ ਲੱਖਾਂ ਹਜ਼ਾਰਾਂ ਲੋਕ ਜਿਹੜੇ ਆ ਮਾਰੇ ਗਏ, ਔਨ ਰਿਕਾਰਡ 4000 ਤੋਂ ਉੱਪਰ ਮਿਲਦਾ, ਇਕੱਲੇ ਦਿੱਲੀ ਦੇ ਵਿੱਚ ਹੀ ਲੋਕ ਮਾਰੇ ਗਏ ਆ, ਅਤੇ ਪਰਚਾ ਤਾਂ ਕੋਈ ਸਿੰਗਲ ਵੀ ਨਹੀਂ ਕੋਈ ਉਹ ਕੀਤਾ ਸੀ। ਅੱਛਾ, ਥੋੜ੍ਹੇ ਜਿਹੇ ਹੋਏ ਆ ਜਿਹਨਾਂ ਦੇ ਹੁਣ ਸਬੂਤ ਵੀ ਨਹੀਂ ਸੀ ਮਿਲ ਰਹੇ ਅਤੇ ਹੁਣ ਸਬੂਤ ਹੁਣ ਜਾ ਕੇ ਆਇਆ ਜੀ। ਕੋਈ ਗੱਲ ਇਹ ਹੈ ਜਨਤਾ ਦੇ ਨਾਲ ਜਦੋਂ ਜ਼ੁਲਮ ਹੋਏਗਾ ਉਦੋਂ ਰਾਸ਼ਟਰ ਜਿਹੜਾ ਵੈ ਉਹਨੂੰ ਨੁਕਸਾਨ ਹੋਏਗਾ, ਜਦੋਂ ਕਿਸੇ ਇੱਕ ਵਰਗ ਨੂੰ ਦਬਾਇਆ ਜਾਏਗਾ ਉਹ ਵਰਗ ਜਿਹੜਾ ਵੈ ਉਹਦਾ ਰੋਸ ਜਾਗੇਗਾ, ਔਰ ਉਹਦਾ ਰੋਸ ਫਿਰ ਤੁਹਾਨੂੰ ਕੀ ਦਿਖਾਏਗਾ ਤਾਰੇ, ਇਹ ਵੀ ਇੱਕ ਆਪਣੇ ਆਪ ਵਿੱਚ ਬਹੁਤ ਵੱਡਾ ਸਵਾਲ ਹੈ। ਔਰ ਇਹ ਹੋਇਆ, ਤੁਸੀਂ ਦੇਖੋ ਕਿ ਜਿਹੜੇ 84 ਦੀ ਬਲੂ ਸਟਾਰ ਤੋਂ ਬਾਅਦ ਆਰਮੀ ਪੰਜਾਬ 'ਚ ਲੱਗੀ ਸੀ, ਪੰਜਾਬ 'ਚ ਕੰਟਰੋਲ ਕਰਕੇ ਰੱਖਿਆ ਸੀ, ਲੇਕਿਨ 84 ਦੇ ਦੰਗਿਆਂ ਨੇ ਸਾਰਾ ਕੁਛ ਖਤਮ ਕਰ ਦਿੱਤਾ। ਉਸ ਤੋਂ ਬਾਅਦ ਸਿੱਧਾ ਹੋ ਗਿਆ ਕੰਮ ਕਿ ਹੁਣ ਅਸੀਂ ਇਸ ਦੇਸ਼ ਦੇ ਨਾਲ ਨਹੀਂ ਰਹਿਣਾ। ਇਸ ਦੇਸ਼ ਠੀਕ ਹੈ, ਪੰਜਾਬ ਦੇ ਵਿੱਚ ਅਸੀਂ ਅਗਰ ਕੋਈ ਕੀਤੀ ਸੀ, ਪੰਜਾਬ ਵਿੱਚ ਅਗਰ ਕਿਸੇ ਸਿੱਖ ਸੈਗਮੈਂਟ ਵੱਲੋਂ ਵੀ ਅਗਰ ਕੋਈ ਗਲਤੀ ਕੀਤੀ ਗਈ ਸੀ, ਐਡਾ ਵੱਡਾ ਕਾਂਡ ਹੋ ਗਿਆ, ਐਡਾ ਵੱਡਾ ਸਥਾਨ ਜਿਹੜਾ ਸੀ ਉੱਥੇ ਤੁਸੀਂ ਅਟੈਕ ਕਰਤਾ, ਇਹ ਕੀ ਹੈ? ਇਹ ਜੋ ਬਾਕੀ ਦੇਸ਼ ਹੋਇਆ ਉਹਦਾ ਕੀ ਮਤਲਬ ਹੈ? ਉਹਦੇ ਨਾਲ ਜਿਹੜਾ ਸਿੱਖ ਵਰਗ ਦਾ ਯੂਥ ਸੀਗਾ ਨਾ, ਇੱਕ ਉਹ ਯੂਥ ਸੀ ਜਿਹੜਾ ਪਿੰਡਰਾਂਵਾਲਿਆਂ ਦੇ ਤੌਰ 'ਤੇ ਉਸ ਦੌਰ ਦੇ ਵਿੱਚ ਉਹਨਾਂ ਦੇ ਨਾਲ ਜੁੜਿਆ ਸੀ ਜੀ, ਔਰ ਇੱਕ ਹੋਰ ਵਰਗ ਸੀ ਜਿਹੜਾ ਨਵਾਂ ਯੰਗ ਹੋਇਆ ਸੀ, ਜਿਹੜਾ ਇਹਨਾਂ ਭਾਵਨਾਵਾਂ ਤੋਂ ਇੰਨਾ ਜ਼ਿਆਦਾ ਭਰਿਆ ਪੀਤਾ ਸੀ ਕਿ ਉਹ ਵੀ ਨਾਲ ਲੜ ਗਿਆ। ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਲੰਬੀ ਸੁਰੰਗ ਬਣ ਗਈ ਜਿਹ 'ਚ ਧੂੰਆਂ ਹੀ ਧੂੰਆਂ ਸੀ, ਜਿਹ 'ਚ ਬਰੂਦ ਦੀ ਗੰਧ ਸੀ, ਜਿਹ 'ਚ ਗੋਲੀ ਦੀ ਆਵਾਜ਼ ਸੀ, ਹੋਰ ਕੁਛ ਨਹੀਂ ਸੀ। ਅੱਛਾ, ਜਦੋਂ ਵੀ ਗੱਲ ਹੁੰਦੀ ਹੈ ਆਪਾਂ ਖੜਕੂਵਾਦ ਦੇ ਹੋਣ ਦਾ ਲੱਗ ਗਈ, ਜਦੋਂ ਵੀ ਖੜਕੂਵਾਦ ਦੀ ਗੱਲ ਹੁੰਦੀ ਹੈ ਤਾਂ ਉੱਥੇ ਦੋ ਤਰ੍ਹਾਂ ਦੀਆਂ ਜਿਹੜੀਆਂ ਧਾਰਨਾਵਾਂ ਚੱਲਦੀਆਂ। ਇੱਕ ਪੱਖ ਉਹ ਹੈ ਜਿਹੜਾ ਹਮੇਸ਼ਾ ਇਹ ਕੋਸ਼ਿਸ਼ ਇਹਦੀ ਹੁੰਦੀ ਹੈ ਕਿ ਨਹੀਂ, ਜਿਹੜੇ ਖੜਕੂਵਾਦ ਸੀ ਉਹ ਸਹੀ ਸੀਗੇ ਔਰ ਚੰਗੇ ਕਾਰਜਾਂ ਦੇ ਲੱਗੇ ਹੋਏ ਸੀਗੇ, ਔਰ ਉਹਨਾਂ ਦੇ ਜਿਹੜੇ ਕਾਰਜ ਸੀ ਉਹ ਵੀ ਗਿਣਾਏ ਜਾ ਸਕਦੇ ਨੇ ਬਹੁਤ ਸਾਰੇ, ਜਿਹੜੇ ਕਿ ਬਹੁਤ ਅੱਛੇ ਅੱਛੇ ਕੰਮ ਕੀਤੇ ਜਾਂਦੇ ਸੀ, ਪਰ ਨਾਲ ਦੇ ਨਾਲ ਕੁਝ ਅਜਿਹਾ ਵੀ ਵਾਪਰ ਰਿਹਾ ਸੀ ਜਿਹੜੀਆਂ ਘਟਨਾਵਾਂ ਇਹ ਉਮੀਦ ਹੀ ਨਹੀਂ ਕੀਤੀ ਜਾ ਸਕਦੀ ਕਿ ਇੱਕ ਧਾਰਮਿਕ ਲੜਾਈ, ਇੱਕ ਪੰਥਕ ਦੀ ਜਿਹੜੀ ਲੜਾਈ ਹੈ, ਇੱਕ ਨਿਰੋਲ ਜਿਹੜੀ ਆ ਵਧੀਆ ਕਿਰਦਾਰ ਵਾਲੇ ਜਿਹੜੇ ਸਿੱਖ ਆ ਉਹ ਲੜਾਈ ਜਿਹੜੀ ਲੜ ਰਹੇ ਆ ਉਹ ਇਹੋ ਜਿਹੇ ਕੰਮ ਵੀ ਕਰ ਸਕਦੇ ਆ, ਤੁਸੀਂ ਇਹਨਾਂ ਦੋਨਾਂ ਨੂੰ ਕਿਵੇਂ ਦੇਖਦੇ ਆ? ਦੇਖੋ, ਇੱਕ ਸਟੇਟ ਸ਼ਬਦ ਹੈ ਜੀ, ਸਟੇਟ ਸ਼ਬਦ ਦਾ ਮਤਲਬ ਰਾਜ ਨਹੀਂ ਹੈ, ਸਟੇਟ ਸ਼ਬਦ ਦਾ ਮਤਲਬ ਹੈ ਇੱਕ ਵਿਵਸਥਾ, ਇੱਕ ਸਿਸਟਮ ਹੈ ਜੀ, ਇੱਕ ਸਿਸਟਮ ਜਿਹੜਾ ਹੈ ਜਦੋਂ ਉਹ ਸੱਤਾ ਦਾ ਸਿਸਟਮ ਜਦੋਂ ਕੰਮ ਕਰਦਾ ਹੈ ਜੀ, ਔਰ ਜੇ ਉਹਦੀ ਪੂਰੇ ਦੇਸ਼ ਸੱਤਾ ਹੁੰਦੀ ਹੈ ਔਰ ਫਿਰ ਉਹ ਸੱਤਾ ਦੇ ਆਪਣੇ ਤੌਰ ਤਰੀਕੇ ਆਪਣੇ ਹਥਿਆਰ ਹੁੰਦੇ ਆ ਜੀ, ਜਿਹੜੀ ਲੜਾਈ ਪੰਜਾਬ 'ਚ ਲੜੀ ਗਈ ਸੀ ਉਹਦੇ ਅਗਰ ਤੁਸੀਂ ਟਰੈਕ ਰਿਕਾਰਡ ਕੱਢ ਕੇ ਦੇਖੋ ਤਾਂ 84 ਤੋਂ ਲੈ ਕੇ 87 ਤੱਕ ਉਹਦਾ ਦੌਰ ਹੋਰ ਤਰ੍ਹਾਂ ਦਾ ਸੀ, 87-90 ਤੱਕ ਉਹਦਾ ਦੌਰ ਹੋਰ ਤਰ੍ਹਾਂ ਦਾ ਸੀ ਜੀ। ਅੱਛਾ, ਜਿੱਦਾਂ ਜਿੱਦਾਂ ਸਮੇਂ ਬੀਤਦਾ ਗਿਆ ਉਹਦਾ ਉੱਦਾਂ ਖਾੜਕੂ ਸਫਾ ਵਿੱਚ ਵੀ ਨਿਘਾਰ ਆਉਂਦਾ ਗਿਆ,
उस निगार का वाधा मिलया सरकार नूं, और सरकार ने भी कई तरह दी व्यवस्थावां जिहड़ियां इंटरप्रिटेशन अपनियां सी जिहड़ियां उह पाईआं। बिल्कुल जी, साडी नवीं पीढ़ी वास्ते इह जिहड़ियां गल्लां बहुत जानकारी भरपूर होणगीआं। तुसीं जिक्र कीता है 85 तो 87, 87 तो 90 ते 90 तो 93, ये थोड़ा जहा इनू दर्शकों लिए क्लीयर करो कि इन्हों सैगमेंट ना इस वे का खाड़कू बाद आ जोड़ा यह संघर्ष है वह किमें देखते। देखो जी, जड़ा दिल्ली के दंगे के बावजूद पंजाब दे विच हिंदू विरोधी दंगा ना होना या पंजाब सिख वलों कोई दंगा ना किया जाना जरा जी, ये एक पंजाब के किरदार का सब तो वड्डा सबूत है जी। पूरे देश में जिते सिखा चुन चुन के मारिया गया, टारगेट कर करके मारिया गया, ये आशा की जा रही थी कि हो सकता पंजाब दे विच सिख इस चीज़ का रिवोल्ट कर, पर गुरुआं दी धरती है। मतलब तुहाडा कहना कि इत्थे जिहड़ा हिंदू सिख आपस संघर्ष जिवें दर्शाया जाता ही कोई गल नहीं नहीं होया इस मंच के उत्ते समुचे पंजाबी एक सी। मैनू भी याद है साडी होश दीआं गल्लां ने कि जदों भी कोई खाड़कू ते रावलों कोई आउंदा सीगा सुझाव आउंदा सी कि आपां नूं इस तरह करना चाहिए जिन्हों कहते हुक्मनामा आ गया कि उस तरह भी इस तरह करिए सारा पंजाब जिहड़ा हर जात का हर वर्ग का जिहड़ा व्यक्ति है वो इमोशनली जुड़ के उस चीज़ को कबूल कर लग गया सी, और एक जो कहता खाड़कुआ ने वो स्थापित हो जाता जी। इस उस टाइम से जो देखो 84 तो बाद खाड़कू निकल के आए थे उन्होंने किरदार वर्गा जो पक्ष सीगा वो बहुत स्ट्रोंग सी जी जी, किरदार पक्ष तो बहुत स्ट्रोंग सी जी। और उस वेले अगर तुसी अंकड़े लोगे ना तो तुहानू मौतां तो मिलणगियां लेकिन उहदी रफ्तार वो नहीं सी जी। 87 तो बाद निगार आन दीआं तैयारियां हो गईआं और उहदा इह नतीजा निकलिया कि 89 दे विच जदों दुबारा ऑपरेशन ब्लैक थंडर कीता उहदे विच किन्ने ही ऐसे लोग जिहड़े सी जिहड़े बहुत गिरे हुए किरदार दे लोग सी, खाड़कुआं दा बाणा पा के आए हुए, उहनां ने बाहां खड़ियां कीतीआं सी। ਉਹ ਕਿਹੜੀਆਂ ਤੇ? ਉਹੀ 84 ਸੀ ਕਿ ਫੌਜ ਦੇਖ ਕੇ ਬਾਹਾਂ ਖੜੀਆਂ ਕਰਕੇ ਬਾਹਰ ਕੋਈ ਨਹੀਂ ਨਿਕਲਿਆ। ਇਹ ਕਿਰਦਾਰ ਵੀ ਸੀ, ਉਹ ਭਾਵੇਂ ਗਲਤੀ ਕਰ ਰਹੇ ਸੀ ਪਰ ਕਿਰਦਾਰ ਸੀ, ਕਿਰਦਾਰ ਸੀ ਠੀਕ। ਲੇਕਿਨ ਜਦੋਂ 89 ਦੇ ਵਿੱਚ ਇਹ ਹੋਇਆ ਤੇ ਜਿਹੜੇ ਬਾਹਾਂ ਖੜੀਆਂ ਕਰਕੇ ਬਾਹਰ ਆਏ ਉਹਨਾਂ ਦਾ ਕੀ ਕਿਰਦਾਰ ਸੀ? ਤੁਹਾਨੂੰ ਕੀ ਲੱਗਦਾ ਕੌਣ ਲੋਕ ਸੀ? ਚੋਰ ਚੱਕੇ, ਡਾਕੂ, ਸਮਗਲਰ ਦੋ ਨੰਬਰੀ ਹੈ, ਫੀਮ ਵੇਚਣ ਵਾਲੇ ਜਿਹਨਾਂ ਦਾ ਪੰਜਾਬ 'ਚ ਅੱਤਵਾਦ ਕਰਕੇ ਫੀਮ ਜਿਹੜੇ ਮਤਲਬ ਨਸ਼ੇ ਦਾ ਕਾਰੋਬਾਰ ਬੰਦ ਹੋ ਗਿਆ ਸੀ, ਮਾਹੌਲ ਖਰਾਬ ਦੇ ਵਿੱਚ ਜਿਹੜੇ ਕਿ ਦੇਖੋ ਜੀ ਪੰਜਾਬ 'ਚ ਜਦੋਂ ਆਰਮੀ ਦੀ ਸਖਤੀ ਹੋਈ ਹੈ ਉਸ ਵੇਲੇ ਬਾਰਡਰ ਤੋਂ ਜਿਹੜੀਆਂ ਫੀਮ ਜਾਂ ਉਸ ਵੇਲੇ ਦੇ ਜਿਹੜੇ ਨਸ਼ੀਲੇ ਪਦਾਰਥ ਹੁੰਦੇ ਸੀ ਉਹ ਬੰਦ ਹੋ ਗਏ, ਕੋਈ ਜਗ੍ਹਾ ਜਗ੍ਹਾ ਪੁਲਿਸ ਦੇ ਨਾਕੇ ਆਰਮੀ ਦੀ ਚੈਕਿੰਗ ਜੀ, ਹੁਣ ਕੀ ਕਰਦੇ? ਵਿਹਲੇ ਹੋ ਗਏ ਸੀ ਸੀਗੇ ਉਹ ਗੁੰਡੇ ਲੋਕ, ਬਦਮਾਸ਼ ਲੋਕ, ਸਮਗਲਰ ਲੋਕ, ਉਹ ਹੌਲੀ ਹੌਲੀ ਕਹਿੰਦੇ ਇਹ ਵਾਲਾ ਕੰਮ ਕਰ ਲੈਂਦੇ, ਉਹ ਇਹ ਬਾਣੇ ਪਾ ਕੇ ਇਹਦੇ ਪਾਸੇ ਆ ਗਏ, ਉਹਨਾਂ ਨੇ ਆ ਕੇ ਜਿਹੜੇ ਚੰਗੇ ਭਲੇ ਚੱਲਦੇ ਸੀ ਉਹਨਾਂ ਨੂੰ ਖਰਾਬ ਕੀਤਾ। ਜਦੋਂ ਉਹ ਸੈਗਮੈਂਟ ਆ ਗਿਆ ਉਸ ਤੋਂ ਬਾਅਦ ਸਰਕਾਰ ਦੇ ਵੀ ਅੱਖਾਂ ਖੁੱਲ ਗਈਆਂ ਕਿ ਯਾਰ ਤਾਂ ਕੰਮ ਹੀ ਬੜਾ ਵਧੀਆ, ਇਹ ਗੁੰਡੇ ਤੱਤਵ ਜਿਹੜੇ ਹੈ ਇਹਨਾਂ ਨੂੰ ਸੰਰਕਸ਼ਣ ਦਿਓ, ਇਹਨਾਂ ਨੂੰ ਹਥਿਆਰ ਦਿਓ, ਇਹ ਜਾ ਕੇ ਲੋਕਾਂ ਨੂੰ ਮਾਰੂਗੇ, ਨਾਮ ਖੜਕਾਉਣ ਦਾ ਬਦਨਾਮ ਕਰਨ ਲਈ, ਮਤਲਬ ਮੁਹਿੰਮ ਜਿਹੜੀ ਹੈ ਬਦਨਾਮ ਕਰਨ ਲਈ ਇੱਕ ਹਥਿਆਰ ਮਿਲ ਗਿਆ, ਹਥਿਆਰ ਮਿਲ ਗਿਆ ਜਿਹੜੇ ਕਿ ਸਮਾਜ ਵਿਰੋਧੀ ਅੰਸਰ ਸੀ ਉਹ ਮਿਲ ਗਿਆ ਜੀ ਜੀ ਜੀ। ਔਰ ਉਸ ਤੋਂ ਬਾਅਦ ਸਰਕਾਰ ਨੇ ਕਈ ਤਰ੍ਹਾਂ ਦੇ ਕਾਨੂੰਨ ਲਗਾਏ, ਟਾਡਾ ਟਾਡਾ ਦੇ ਵਿੱਚ ਤੁਹਾਡੀ ਕੋਈ ਸੁਣਵਾਈ ਨਹੀਂ, ਤੁਹਾਡੀ ਕੋਈ ਦਲੀਲ ਨਹੀਂ, ਕੋਈ ਤੁਹਾਡੀ ਅਪੀਲ ਨਹੀਂ, ਜਦੋਂ ਚਾਹੇ ਪੁਲਿਸ ਤੁਹਾਨੂੰ ਜੇਲ੍ਹ 'ਚ ਬੈਠੇ ਨੂੰ ਤੁਹਾਡਾ ਰਿਮਾਂਡ ਲੈ ਸਕਦੀ ਹੈ। ਸਾਡੇ ਸਿੱਖ ਹਲਕਿਆਂ 'ਚ ਇਹ ਗੱਲ ਚੱਲਦੀ ਹੈ ਕਿ ਜੀ ਸਰਕਾਰ ਨੇ ਟਾਡਾ ਵਰਗੇ ਕਾਨੂੰਨ ਲਿਆਉਂਦੇ ਉਹ ਅਣਮਨੁੱਖੀ ਕਾਨੂੰਨ ਨੇ ਅਤੇ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਨੇ ਤੁਸੀਂ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਇਹਨਾਂ ਕਾਨੂੰਨਾਂ ਨੂੰ? ਦੇਖੋ ਗੱਲ ਤਾਂ ਕਾਨੂੰਨ ਤਾਂ ਕੋਈ ਵੀ ਸੋਚ ਸਮੇਂ ਕੇ ਜਦੋਂ ਬਣਾਇਆ ਜਾਂਦਾ ਨਾ ਉਹਦੇ ਪਿੱਛੇ ਇੱਕ ਥੋਟ ਹੁੰਦੀ, ਇੱਕ ਵਿਚਾਰ ਹੁੰਦਾ ਕਿ ਇਹਦਾ ਇਸਤੇਮਾਲ ਕੀ ਕਰਨਾ ਜੀ ਜੀ। ਔਰ ਕਈ ਵਾਰੀ ਉਹਦਾ ਇਸਤੇਮਾਲ ਜਿੰਨਾ ਬੁਰਾ ਸੋਚਿਆ ਹੁੰਦਾ ਉਸ ਤੋਂ ਵੀ ਜ਼ਿਆਦਾ ਬੁਰਾ ਹੋਣ ਲੱਗ ਜਾਂਦਾ। ਹੁਣ ਅਗਰ ਸਰਕਾਰ ਨੇ ਪੁਲਿਸ ਨੂੰ ਇਹ ਕਾਨੂੰਨ ਲਿਆ ਕੇ ਇੱਕ ਕਿਸਮ ਦਾ ਹਥਿਆਰ ਦੇ ਦਿੱਤਾ ਕਿ ਤੁਹਾਡੇ ਕੋਲ ਪਹਿਲਾਂ ਹਥਿਆਰ ਖੜਕਾਉਣ ਨੂੰ ਗ੍ਰਿਫਤਾਰ ਕਰਨ ਦੇ ਜਾਂ ਉਹਨਾਂ ਨੂੰ ਤੁਸੀਂ ਆਪਣੇ ਤਰੀਕੇ ਨਾਲ ਪੁੱਛਗਿੱਛ ਕਰਨ ਦੇ ਤੁਹਾਡੇ ਕੋਲ ਅਧਿਕਾਰ ਨਹੀਂ ਹੈਗੇ, ਅਸੀਂ ਤੁਹਾਨੂੰ ਅਧਿਕਾਰ ਦੇ ਦਿੰਦੇ ਹਾਂ। ਹੁਣ ਉਸ ਅਧਿਕਾਰ ਦਾ ਇਸਤੇਮਾਲ ਕਿਸੇ ਨੇ ਚੰਗਾ ਕੀਤਾ, ਕਿਸੇ ਨੇ ਮਾੜਾ ਵੀ ਕੀਤਾ? ਹਾਂ, ਪੁਲਿਸ ਦੇ ਉੱਤੇ ਵੀ ਬਹੁਤ ਸਾਰੀਆਂ ਵਧੀਕੀਆਂ ਦੇ ਇਲਜ਼ਾਮ ਲੱਗੇ। ਦੇਖੋ ਜਦੋਂ ਪੁਲਿਸ ਅਫਸਰ, ਇਹ ਤਾਂ ਡਿਪਾਰਟਮੈਂਟ SSP 'ਤੇ ਡਿਪੈਂਡ ਕਰਦਾ ਸੀ ਜੀ ਕਿ ਅਗਰ ਉਹ ਚੰਗਾ ਸੀ ਤਾਂ ਉਹ ਆਪਣੇ ਇਲਾਕੇ ਵਿੱਚ ਸ਼ਾਂਤੀ ਵਾਸਤੇ ਮਿਲ ਜੁਲ ਕੇ ਸਭ ਦੇ ਨਾਲ ਚੱਲਦਾ ਸੀ, ਔਰ ਜਿਹੜਾ ਮਾੜਾ ਸੀ ਉਹ ਕਹਿੰਦਾ ਜੀ ਟਾਡਾ ਲਾਓ, ਪੈਸੇ ਕਮਾਓ, ਮੁੰਡਾ ਚੁੱਕੋ, ਕਹਿ ਦਿਓ ਵੀ ਅੱਤਵਾਦੀ ਹੈ, ਰਾਤੀ ਰੋਟੀ ਖਾ ਕੇ ਗਏ ਆ ਤੁਹਾਡੇ ਕੋਲ। ਉਸ ਟਾਈਮ 'ਤੇ ਮੈਂ ਇਹ ਵਰਤਾਰਾ ਦੇਖ ਕੇ ਹੈਰਾਨ ਹੁੰਦਾ ਸੀ ਕਿ ਪੁਲਿਸ ਕੋਲ ਰਾਤੀ ਅੱਤਵਾਦੀ 2 ਵਜੇ ਰੋਟੀ ਖਾ ਕੇ ਗਏ, ਸਵੇਰੇ 7 ਵਜੇ ਪੁਲਿਸ ਆ ਗਈ, ਕਿੱਦਾਂ ਆ ਗਈ?
सवाल सवाल है ठीक है। इहदा मतलब है कि काम करने वाले में और पुलिस वाले में भी तालमेल सीगा और राती कर रहे सी सवेरे दस देंदे सी भी हाँ उत्थे जा के आए बच्चा चक लिया भी लो जी तुहाडे घर तक खड़क हो गए है वह फिर जमीन वेच वेच के पैसे देंदे सी उस तो बाद लोगों ने अपने बच्चे बाहर कढ़े जिहड़ियां कालियां सूचियां हुण जाके मोदी साहब ने खत्म कीतियां यह कालियां सूचियां किसी होर ऐसी क्रिमिनल दीआं नहीं है यह उन्हां लोगों दीआं है जिहड़े उस वेले पंजाब पुलिस की मार तो उन्हां दी रेंज तो बाहर निकलने वास्ते भज गए सी जी जिन्होंने कोई जुर्म नहीं सी कीता। अच्छा हुण आपां जी 99 तो बाद 93 तक का दौर वह किहो जिहा सी 99 तो 93 तक का दौर भी जिहड़ा सीगा उहदे विच पुलिस प्रेशर सी जी 92 तक क्योंकि एक्चुअल की सी कि राष्ट्रपति शासन सी अफसर लोग जिहड़े है उन्होंने प्यार नहीं होंदे जी ठीक है जी अफसर जिथे कि वड्डी गल हो जाती सी रौला ज्यादा पै जाता सी कोई मानवाधिकार वाले चार आ गए वो गोडे टेक जाते सी पुलिस का मनोबल नीवा सी टाडे ला ला के दूजे ला ला के कुछ चंद जिले से जिन्हें कमाइया हो रही थी बहुत अजीब जहा माहौल से और कुछ किसी भी समझ नहीं सी आ रहा भी की होना चाहिए। उस टाइम पर वरिंदर वर्मा इतने आए गवर्नर बन के वह बेचारे बड़ी कोशिशें करके गए वह फेल हो गए वापस चले गए सिद्धार्थ शंकर रे आए वह फेल हो गए चले गए ओ पी शर्मा आर्मी बैकग्राउंड तो सी आए वह फेल हो गए चले गए अर्जुन सिंह पहला आए सी तो किन्ने छोटे जे पीरियड के किन्ने गवर्नर बदल रहे पर हुण सवाल यह कि गवर्नर किसी दूजी स्टेट तो आ रहा इतने का इलदाना कोको नहीं पता उन्होंने उतों की भाषा नहीं पता वो इतों के अफसर की गल करेगा की समझेगा कि वह फीडबैक जी देंगे उन्होंने कितना काउंटर क्रॉस चेक करेगा ये तो होंगे नहीं सी जी केंद्र के हाथ सब कुछ है केंद्र ने जिन्हें दिल किया गवर्नर बना के भेजता तो वो ऐसा दौर से जदों सारी एडमिनिस्ट्रेशन ही कन्फ्यूजन में सी पुलिस जी सी और एडमिनिस्ट्रेशन सी जी ना वो एक किस्म का मतलब इस हालात में राज उन्हों का जो चाहते थे हो जाता दूजा केंद्र दी नीतियां यहो जी कि सवेरे कुछ कहें शामी कुछ कहें अमृतसर के डीसी को पता भी नहीं है कि अमृतसर कोई ऑपरेशन लॉन्च कर लगे। अच्छा मैं दसो जो आखिरी दौर है जो हथियारबंद संघर्ष आप कह सकते हथियारबंद संघर्ष का आखिरी दौर वो किस साल तक चलता और किमें वह समाप्त होंगे थोड़ा जहा बारे भी जानना जरूर पाओ। 92 के इलेक्शन हुई लगभग 33-34% वोटा पूरे पंजाब औसतन पी जी घट बहुत घट गिनती है अगे 60% 65% तक वोटिंग होंगी सी 33-34% ऑन एन एवरेज 28-29 33-34 के फॉल किया जी। बेअंत सिंह सरकार जो आई उदो केंद्र जी नरसिम्हा राव की सरकार से जी नरसिम्हा राव की सरकार में यह किया गया कि इतने पुलिस को पावर जगिया वो दिखाई जरूर सी पर उन्होंने पुलिस इस्तेमाल नहीं कर पा रही क्योंकि उपर वाले जरा प्रेसर पा के रखते थे उस एक नवा प्रयोग किया गया DGP KPS गिल जरा पहला फेल होकर गया उन्होंने दोबारा चार्ज दिता गया उन्हें कहा जी मैं प्रेशर किसी का नहीं मनागा मैं किसी का हुक्म नहीं मनागा मैं ठीक कर दाँगा वो दिल्ली में झंडी लाया है और उस तो बाद एकदम एक नवा सिलसिला शुरू होया कि पुलिस ऑफिशल्स के घर से कर्मचारियों के घर से अटैक होने शुरू हो गए उन्होंने बच्चे मारने शुरू हो गए उन्होंने परिवार को मारे जाने लग गया वो एक ऐसा सैगमेंट सी जिस जी डरी हुई पुलिस सी ना वो भी बागी हो गई जिन्हों के बच्चे मरे जिन्हों लगा कि पुलिस से अटैक सीधा होना शुरू हो गया परिवार मारे जाने लग गए वो सीधे हो गए प्लस सरकार वालों हरी झंडी हो गई प्लस जरनैल वालों हरी झंडी हो गई भी तुम एक वड्डा कड़कू मारो DSP हुणी SP इंस्पैक्टर हुणी DSP वो एक स्ट्रैटेजी सी और उस स्ट्रैटेजी जी कैट सिस्टम से वो नाल बहुत ज़्यादा सरकार बहुत सारा फायदा होगा जी वो सिक्खी बेस में ही सारे लेकिन उन्होंने सारा कुछ अंदर बढ़ के जिहड़ा रहिंदा खुंदा सी चंगा चंगा सी या मंदा सी उन्होंने चुकवाता और 92 दी अप्रैल 13 अप्रैल अनाउंसमेंट की सी जी सरकार ने कि तुसी बस करो इन्ने दिन दिने तुसी हथियार छड़ के आ जाओ अं गलबात करिए नहीं तो फिर बाद चुना की और उस तो बाद उही काम होया और लगभग 93 आंदे आंदे 93 दी मार्च अप्रैल मई तक जी जिन्हें टॉप ब्रास खालकू से सारे बंद आखिरी जो वड्डा विकेट से वो मानो चाल लग रहा गुरबचन सिंह मानो चाल ठीक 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 है और धर्म सिंह काश्तीवाल फिर सुखदेव सिंह बब्बर गुरजन सिंह बुद्ध सिंह वाला बहुत सारे नाम गुरजन सिंह राजस्थानी ये सारे जो अतवादी से ये
ਇਹ ਵੱਡੇ ਕੁਛ ਬੱਬਰ ਸੀਗੇ, ਕੁਛ ਦੂਜੇ ਲਿਬਰੇਸ਼ਨ ਫੋਰਸ ਦੇ ਸੀ ਸਾਰੇ। ਇਹ ਟੋਪ ਬਰਾਸ ਜਦੋਂ ਮਾਰੇ ਗਏ ਪੁਲਿਸ ਮੁਕਾਬਲੇ ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਠੀਕ ਹੈ ਕੋਈ। ਅੱਛਾ ਅਜੋ ਜੀ, ਹੁਣ ਆਪਾਂ ਆਉਂਦੇ ਹਾਂ, ਇਹ ਸਾਰਾ ਜਿਹੜਾ ਹਥਿਆਰਬੰਦ ਸੰਘਰਸ਼ ਆ ਉਹ ਖਤਮ ਹੋ ਗਿਆ, ਉਹਦੇ ਵਿੱਚ ਉਸ ਤੋਂ ਬਾਅਦ ਇੱਕ ਹੋਰ ਕਾਰਨ ਵੀ ਰਿਹਾ, ਇੱਕ ਹੋਰ ਕਾਰਨ ਵੀ ਰਿਹਾ। ਉਸ ਟਾਈਮ ਤੱਕ ਪੰਜਾਬ ਦੇ ਵਿੱਚ 324 ਕਿਲੋਮੀਟਰ ਜਿਹੜੀ ਬਾਰਡਰ ਪਾਕਿਸਤਾਨ ਲੱਗਦਾ, ਉਹ 'ਚ ਫੈਂਸਿੰਗ ਹੋ ਗਈ ਸੀ। ਹਾਂ, ਫੈਂਸਿੰਗ ਹੋ ਗਈ ਸੀ, ਠੀਕ। ਇੱਧਰਲੇ ਪਾਸੇ ਉਹ ਕਲਕਸ਼ 'ਚ ਆ ਗਏ, ਪਿਛਲੇ ਪਾਸੇ ਉਹ ਬੈਕਅਪ ਤੋਂ ਜਿਹੜੇ ਹਥਿਆਰ ਆਉਂਦੇ ਸੀ ਉਹ ਆਉਣੇ ਬੰਦ ਹੋ ਗਏ, ਬੈਕਅਪ ਤੋਂ ਸਮੱਗਰੀ ਵਾਲੀ ਬੰਦ ਹੋ ਗਈ, ਘੱਟ ਗਏ, ਖਤਮ ਹੋ ਗਿਆ ਫਿਰ। ਔਰ ਜਦੋਂ ਇੱਕ ਵਾਰੀ ਪੁਲਿਸ ਦਾ ਜਿਹੜਾ ਹੱਥ ਸੀਗਾ ਉਹ ਉੱਚਾ ਹੋ ਗਿਆ, ਫਿਰ 95 ਤੱਕ ਤਾਂ 95 ਜਾ ਕੇ ਮੁੱਖ ਮੰਤਰੀ ਬਲਾਸ ਵਿੱਚ ਮਰੇ ਅਗਸਤ ਦੇ ਵਿੱਚ ਜੀ। ਹਾਂਜੀ, ਆਖਰੀ ਦੌਰ ਜਿਹੜਾ ਉਹ ਬਸ ਉਹਨਾਂ ਦਾ ਜ਼ਿਆਦਾ ਸੀ ਜੀ। ਠੀਕ ਹੈ। ਅੱਛਾ, ਇਸ ਤੋਂ ਬਾਅਦ ਹੁਣ ਅੱਗੇ ਗੱਲ ਆ ਜਾਂਦੀ ਹੈ, ਇਹ ਹਥਿਆਰਬੰਦ ਸੰਘਰਸ਼ ਖਤਮ ਹੋਣ ਤੋਂ ਬਾਅਦ ਅੱਗੇ ਦੌਰ ਆ ਜਾਂਦਾ ਸਾਡੇ ਪ੍ਰਚਾਰਕਾਂ ਦਾ, ਅੱਗੇ ਦੌਰ ਆ ਜਾਂਦਾ ਸਾਡੇ ਵਿਦਵਾਨਾਂ ਦਾ, ਸਾਡੇ ਲੇਖਕਾਂ ਦਾ, ਕਿ ਅਸੀਂ ਉਹਨਾਂ ਘਟਨਾਵਾਂ ਨੂੰ ਜਿਵੇਂ ਅੱਜ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ ਉਹਨਾਂ 'ਤੇ ਬੈਠ ਕੇ, ਹਰ ਕੋਈ ਆਪੋ ਆਪਣੇ ਦ੍ਰਿਸ਼ਟੀਕੋਣ ਤੋਂ ਉਹਨਾਂ ਨੂੰ ਦੇਖਦਾ ਜੀ। ਅਤੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ ਨੇ ਜਿਹਦੇ ਵਿੱਚ ਇੱਕ ਪਾਸੇ ਕੁਛ ਜਿਹੜੇ ਖਾੜਕੂ ਸਫਾਂ ਦੇ ਨਾਲ ਸੰਬੰਧਿਤ ਲੋਕ ਸੀਗੇ ਉਹਨਾਂ ਦੇ ਕਈ ਵਾਰੀ ਇਸ ਤਰ੍ਹਾਂ ਦੇ ਆਉਂਦੇ ਆ ਜੀ, ਹਿੰਦੁਸਤਾਨੀ ਅੱਤਵਾਦ ਜੇ ਉਹ, ਇਸ ਤਰ੍ਹਾਂ ਜਿਵੇਂ ਕਿ ਇੱਕ ਸਿੱਖਾਂ ਦੇ ਸਿਰਫ ਖਿਲਾਫ ਜਿਵੇਂ ਆਪਾਂ ਗੱਲ ਕੀਤੀ ਹੈ, ਉਹ ਬਸ ਸਾਰਾ ਸੰਘਰਸ਼ ਜਿਵੇਂ ਸਿਰਫ ਸਿੱਖਾਂ ਦੇ ਖਿਲਾਫ ਹੀ ਹੋਵੇ ਉਹਦੀ ਨਤੀਜਾ ਹੋਵੇ, ਜਾਂ ਦੂਜੇ ਪਾਸੇ ਪੱਖ ਆਉਂਦਾ ਜਿਹਦੇ 'ਚ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਨਹੀਂ ਜੀ ਕਸੂਰ ਜਿਹੜਾ ਉਹ ਸੰਤ ਭਿੰਡਰਾਂ ਵਾਲਿਆਂ ਦਾ ਸੀ ਜਾਂ ਸਿੱਖਾਂ ਦਾ ਸੀ, ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦਾ ਜਾਂ ਵਰਤਾਂਤ ਸੀਗਾ, ਪੰਜਾਬ 'ਚ ਜੋ ਕੁਛ ਹੋਇਆ ਉਹਦੇ 'ਤੇ ਪੁਲਿਸ ਆਫਿਸਰਸ ਨੇ ਵੀ ਲਿਖਿਆ ਜੀ, ਉਹਦੇ 'ਤੇ IPS ਆਫਿਸਰਸ ਨੇ ਵੀ ਲਿਖਿਆ, IAS ਨੇ ਵੀ ਲਿਖਿਆ, ਉਹ 'ਚ ਰਾਈਟਰ ਖੁਸ਼ਵੰਤ ਸਿੰਘ ਵਰਗਿਆਂ ਨੇ ਲਿਖਿਆ, ਕੁਲਦੀਪ ਨਈਅਰ ਵਰਗਿਆਂ ਨੇ ਲਿਖਿਆ, ਉੱਥੇ ਮਾਰਕ ਟੱਲੀ ਵਰਗੇ, ਸਤੀਸ਼ ਜੈਕਬ ਵਰਗੇ, BBC ਦੇ ਲੋਕਾਂ ਨੇ ਵੀ ਲਿਖਿਆ ਜੀ, ਉੱਥੇ ਬਹੁਤ ਲੋਕਾਂ ਨੇ ਲਿਖਿਆ ਜੀ, ਪ੍ਰਸ਼ਾਸਨ ਦੇ ਲੋਕਾਂ ਨੇ ਲਿਖਿਆ, ਪੱਤਰਕਾਰਾਂ ਨੇ ਵੱਡੇ ਨੇ ਲਿਖਿਆ, ਉੱਥੇ ਬਹੁਤ ਘੱਟ ਜਿਹੜਾ ਹੈ ਸਿਹਤ ਨਾਲ ਉਹ ਲਿਖਿਆ ਗਿਆ, ਖਾੜਕੂ ਪਕਸ਼ੂ ਨੇ ਬਹੁਤ ਘੱਟ ਲਿਖਿਆ ਗਿਆ। ਅੱਛਾ, ਮੈਂ ਤੁਹਾਨੂੰ ਦੱਸਦਾ ਕਿ ਇੱਕ ਮੈਂ ਕਿਤਾਬ ਪਿੱਛੇ ਜੇ ਦੇਖ ਰਿਹਾ ਸੀ, ਮੈਂ ਕੋਲ ਰੱਖੀ ਹੋਈ ਹੈ ਇਹਦੇ ਕੋਲ, ਇਹ ਕਿਤਾਬ ਦਾ ਨਾਮ ਬਿਖੜਾ ਪੈਂਦਾ ਹੈ ਜੀ, ਇਹ ਬੀਬੀ ਸੰਦੀਪ ਕੌਰ ਦੀ ਕਿਤਾਬ ਲਿਖੀ ਹੋਈ ਜੀ, 526-530 ਸਫਿਆਂ ਦੀ ਕਿਤਾਬ ਹੈ ਜੀ, ਔਰ ਇਹ ਬੀਬੀ ਜੀ ਜਿਹੜੀ ਸੀ ਇਹ ਖੁਦ ਅੱਤਵਾਦ ਦੇ ਵਿੱਚ ਸ਼ਾਮਿਲ ਹੋਏ ਸੀ, ਇਹ ਖੁਦ ਗਵਾਹ ਰਹੇ ਨੇ ਆਪ, ਇਹ ਆਪਣਾ ਦੱਸਦੇ ਹੈ ਕਿ ਇਹਨਾਂ ਨੂੰ ਜਦੋਂ ਸੋਚ ਸੀ, ਇਹਨਾਂ ਦੀ ਵਿਚਾਰ ਸੀ ਹਰਿਮੰਦਰ ਸਾਹਿਬ 'ਤੇ ਅਟੈਕ ਹੋਣ ਤੋਂ ਬਾਅਦ, ਅਤੇ ਇਹਨਾਂ ਦਾ ਆਪਣਾ ਵਿਚਾਰ ਸੀਗਾ ਕਿ ਮੈਂ ਖਾੜਕੂ ਸਰਪੰਚ ਜਾ ਕੇ ਕੰਮ ਕਰਨਾ, ਔਰ ਬਕਾਇਦਾ ਸ਼ਾਦੀ ਹੋਈ ਇਹਨਾਂ ਦੀ ਧਰਮ ਸਿੰਘ ਕਾਜਰੀਵਾਲ ਦੇ ਨਾਲ ਜੀ, ਔਰ ਉਹਨਾਂ ਦਾ ਆਪਣਾ ਇਹ, ਮੈਂ ਸਮਝਦਾ ਖਾੜਕੂ ਪਕਸ਼ ਵੱਲੋਂ ਆਇਆ ਇੱਕ ਵੱਡਾ ਦਸਤਾਵੇਜ਼ ਹੈ ਜੀ, ਠੀਕ ਹੈ ਜੀ, ਔਰ ਇਹ ਬੜੀ ਵੱਡੀ ਗੱਲ, ਹਿੰਦੀ 'ਚ ਟ੍ਰਾਂਸਲੇਟ ਹੋ ਰਹੀ ਹੈ, ਹਾਂਜੀ ਹਾਂਜੀ ਜੀ, ਔਰ ਇਹ ਬੜੀ ਵੱਡੀ ਗੱਲ ਹੈ ਕਿ ਉਹ ਸਫਾਂ 'ਚੋਂ ਨਿਕਲ ਕੇ ਜਿਹੜੇ ਬਚੇ ਹੈ ਉਹਨਾਂ 'ਚੋਂ ਕੁਛ ਲੋਕ ਜਿਹੜੇ ਅੱਛਾ ਕੰਮ ਵੀ ਕਰ ਰਹੇ ਆ ਇਸ ਵੇਲੇ, ਇਹ ਹੁਣ ਐਸੇ ਜਿੰਨੇ ਖਾੜਕੂ ਦੌਰ ਦੇ ਵਿੱਚ ਬੱਚੇ ਬਚੇ ਸੀ ਜਿਹਨਾਂ ਦੇ ਮਾਂ ਵੀ ਮਰ ਗਏ, ਬਾਪ ਵੀ ਮਰ ਗਏ, ਘਰਦੇ ਵੀ ਮਰ ਗਏ, ਘਰ ਪੁਲਿਸ ਨੇ ਤਬਾਹ ਕਰਤੇ, ਬਰਬਾਦ ਕਰਤੇ, ਕੁਛ ਨਹੀਂ ਰਿਹਾ, ਬੱਚੇ ਬਚੇ ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਨੂੰ ਸ਼ਿਕਸ਼ਿਤ ਕਰਨ ਵਾਸਤੇ ਇਹਨਾਂ ਨੇ ਅੱਗੋਂ ਜਿਹੜਾ ਮੁਹਿੰਮ ਸੀ ਇਹਨਾਂ ਦੀ, ਇਹ ਜਿਹੜੀ ਪੁਸਤਕ ਆ ਇਹ ਤੁਹਾਨੂੰ ਕੀ ਲੱਗਦਾ ਕਿ ਇਹਦੇ ਸਮਾਜ ਦੇ ਉੱਤੇ ਅੱਜ ਇਸ ਦੌਰ ਦੇ ਵਿੱਚ ਕੀ ਨਤੀਜੇ ਰਹਿਣ ਵਾਲੇ ਹੋ ਸਕਦੇ? ਦੇਖੋ ਜੀ, ਇਹ 'ਚ ਇੱਕ ਤਾਂ ਸੱਚ ਹੈਗਾ ਜਿਹੜਾ ਦਰਦਨਾਕ ਵੀ ਹੈ, ਹਰ ਇੱਕ ਦਾ ਆਪਣਾ ਸੱਚ ਹੁੰਦਾ, ਹਾਂ ਠੀਕ ਹੈ, ਤੁਸੀਂ ਕਿਸੇ ਦੇ ਸੱਚ ਨੂੰ ਝੂਠਾ ਜਾਂ ਕਿਸੇ ਦੇ ਝੂਠ ਨੂੰ ਸੱਚ ਨਹੀਂ ਕਹਿ ਸਕਦੇ, ਅਸਲ ਦੇ ਵਿੱਚ ਸੱਚ ਜਿਹੜਾ ਹੁੰਦਾ ਨਾ ਉਹ ਹਰ ਇੱਕ ਦਾ ਆਪਣਾ ਸੱਚ ਹੁੰਦਾ, ਜਿਹੜਾ ਹੱਡੀ ਬੀਤਿਆ ਹੁੰਦਾ ਉਹ ਆਪਣਾ ਸੱਚ ਹੁੰਦਾ, ਹਾਂ ਉਹ ਅਲੱਗ ਸੱਚ, ਉਹ ਦੂਜੇ ਵਿਚਾਰਧਾਰਾ ਦੇ ਵਿਅਕਤੀ ਨੂੰ ਕਿੰਨਾ ਕੁ ਸੂਟ ਕਰਦਾ, ਕਿੰਨਾ ਕੁ ਉਹਨਾਂ ਸਹਿਮਤ ਹੁੰਦਾ, ਉਹ ਇੱਕ ਅਲੱਗ ਵਿਸ਼ਾ ਹੈ ਜੀ, ਲੇਕਿਨ ਇਹ ਇਹਨਾਂ ਨੇ ਜਿਹੜਾ ਆਪਣਾ ਜੀਵਨ ਦੀ ਯਾਤਰਾ ਹੈ, ਇਹ 4-5 ਇਹਦੇ ਚੈਪਟਰ ਹੈ ਬੜੇ ਵੱਡੇ, ਇੱਕ ਸ਼ੁਰੂਆਤੀ ਦੌਰ ਹੈ ਜਿਹਦੇ ਵਿੱਚ ਇਹ ਮਹਿਲਾ ਅੱਤਵਾਦ ਦੇ ਸਫਰ ਵਿੱਚ ਸ਼ਾਮਿਲ ਹੁੰਦੀ ਹੈ ਜੀ, ਦੂਜੇ 'ਚ ਉਸ ਗਹਿ ਗੱਚ ਵਿੱਚ ਮੁਕਾਬਲੇ ਹੁੰਦੇ ਆ, ਸਾਰਾ ਕੁਛ ਚੱਲਦਾ ਕਿੱਦਾਂ ਹੋਇਆ ਜੀ, ਤੀਜੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਇਨ ਬਿਟਵੀਨ ਇਹਨਾਂ ਦੇ ਹਸਬੈਂਡ ਦਾ ਵੀ ਮੁਕਾਬਲਾ ਹੋ ਜਾਂਦਾ ਹੈ ਜੀ, ਠੀਕ ਹੈ ਨਾ, ਉਸ ਤੋਂ ਬਾਅਦ ਸ਼ੁਰੂ ਹੁੰਦਾ ਚੈਪਟਰ ਜਦੋਂ ਇਹਨਾਂ ਨੇ ਜੇਲ੍ਹ ਤੋਂ ਬਾਹਰ ਆ ਕੇ ਇਹ ਸੋਚੀ ਕਿ ਅਸੀਂ ਆਹ ਕੰਮ ਕਰਨਾ ਵੈ, ਬੱਚਿਆਂ ਨੂੰ ਸੰਭਾਲਣਾ ਵੈ, ਉਸ ਵੇਲੇ ਕਿੱਦਾਂ ਠੱਗੀਆਂ ਵੱਜੀਆਂ ਨਾਲ, ਔਰ ਇਹਨਾਂ ਦਾ ਜਿਹੜਾ ਅਨੁਭਵ ਹੈ ਉਹ ਇਹ ਦੱਸਦਾ ਹੈ ਕਿ ਸਿੱਖੀ ਦੇ ਨਾਂ 'ਤੇ ਸਿੱਖ ਸਾਰੇ ਚੰਗੇ ਨਹੀਂ ਹੈਗੇ, ਸਿੱਖੀ ਦੇ ਨਾਂ 'ਤੇ ਸਿੱਖੀ ਨੂੰ ਠੱਗੀ ਮਾਰਨ ਵਾਲੇ ਵੀ ਬਹੁਤ ਹੈਗੇ ਜੀ, ਸਾਰੇ ਪਗੜੀ ਵਾਲੇ ਜਾਂ ਸਾਰੇ ਦਾੜੀ ਵਾਲੇ ਜਿਹੜੇ ਹੈ ਉਹ ਆਪਣੇ ਆਪ ਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਹ ਬਾਣਾ ਪਾ ਲਏ ਤਾਂ ਅਸੀਂ ਸੱਚੇ ਸਿੱਖ ਬਣ ਗਏ, ਉਹ ਕਿਰਦਾਰ ਸਭ ਦਾ ਆਪਣਾ ਆਪਣਾ ਹੀ ਹੈ, ਔਰ ਇਹਨਾਂ ਨੇ ਉਹ ਕਿਰਦਾਰ ਜਿਹੜੇ ਹੈ ਉਹਨਾਂ 'ਤੇ ਕਾਫ਼ੀ ਗਹਿਰਾਈ ਨਾਲ ਰੋਸ਼ਨੀ ਪਾਈ ਹੈ ਜੀ,
और मैं समझदा वा कि यह पक्ष जरा वा यह दूजा पक्ष है जी। असं अगर मार्क टली पढ़ा अगर अभी के पी एस गिल पढ़ा तो सू संदीप कौर पता चलेगा। बिल्कुल ठीक है जी, और उम्मीद है जी साड़ी इस गलबात तो बहुत कुछ नवी पीढ़ी में भी सीखने मिलया होएगा, और असं उम्मीद करते हैं कि बीबी ने जी पुस्तक लिखी है यू भी सारे वाचणगे, और जो हिंदी वर्षन जो ट्रांसलेशन कर रहे हैं बहुत बहुत बड़ा उपराला आ, और उम्मीद है कि ये जी गल है कितने ना कि मौजूदा जीडिया होर राज्यों केंद्र सरकार तक भी पहुँचेगी गल, और पता लगेगा कि असल पंजाब के जिहड़ा ये पीड़ित पक्ष जी आप पीड़ित धिर का मैं समझदा एक दस्तावेज जिहड़ा वह भी देखो जी ये एक पक्ष इदा का वै जिन्हों तुसीं अखों परोखा नहीं कर सकते जी, और इस पक्ष ने अपना पक्ष पहले दिता नहीं जी। साडे नाल गलबात करन लई बहुत बहुत धन्यवाद जी। थैंक यू।